ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਜਗਜੀਤ ਸਿੰਘ ਡੱਲ ਅਤੇ ਅੱਜ ਪਹੁੰਚੇ ਹੋਏ ਹਾਂ ਉਸੇ ਪਰਿਵਾਰ ਦੇ ਕੋਲ ਜਿਨ੍ਹਾਂ ਦੀ ਆਪਣੇ ਚੈਨਲ ਵੱਲੋਂ 10-15 ਦਿਨ ਪਹਿਲਾਂ ਇੱਕ ਖਬਰ ਲਗਾਈ ਗਈ ਸੀ ਕਿ ਪਰਿਵਾਰ ਦੇ ਕੋਲ ਕੋਈ ਵੀ ਕਮਰਾ ਜਿਹੜਾ ਉਹ ਪੱਕਾ ਨਹੀਂ ਹੈਗਾ ਅਤੇ ਕੱਚਾ ਕਮਰਾ ਸੀ ਉਹ ਵੀ ਜਿਹੜਾ ਉਹ ਖਸਤਾ ਹਾਲਤ ਦੇ ਵਿੱਚ ਸੀ। ਤੰਬੂ ਲਾ ਕੇ ਪਰਿਵਾਰ ਆਪਣੇ ਬੱਚੇ ਲੈ ਕੇ ਛੋਟੇ ਛੋਟੇ ਬਾਹਰ ਬੈਠਾ ਸੀ। ਖਬਰ ਲੱਗਣ ਤੋਂ ਬਾਅਦ ਦਾਨੀ ਸੱਜਣ ਅੱਗੇ ਆਏ ਅਤੇ ਅੱਜ ਉਸ ਪਰਿਵਾਰ ਨੂੰ ਜਿਹੜਾ ਦਾਨੀ ਸੱਜਣਾ ਵੱਲੋਂ ਉਸ ਕਮਰੇ ਦੀ ਜਿਹੜੀ ਆ ਉਹ ਸੇਵਾ ਕਰਕੇ ਦਿੱਤੀ ਜਾ ਰਹੀ ਆ, ਕਮਰੇ ਦੀ ਸ਼ੁਰੂਆਤ ਕਰਵਾ ਦਿੱਤੀ ਗਈ ਆ ਅਤੇ ਪਰਿਵਾਰ ਵੱਲੋਂ ਉਹਨਾਂ ਦਾਨੀ ਸੱਜਣਾ ਦਾ ਅਤੇ ਪਰਮਾਤਮਾ ਦਾ ਵੀ ਜਿਹੜਾ ਉਹ ਧੰਨਵਾਦ ਕੀਤਾ ਗਿਆ ਹੈ ਅਤੇ ਛੋਟੇ ਛੋਟੇ ਜਿਹੜੇ ਬੱਚੇ ਆ ਉਹਨਾਂ ਵੱਲੋਂ ਵੀ ਦਾਨੀ ਸੱਜਣਾ ਦਾ ਬਹੁਤ ਧੰਨਵਾਦ ਕੀਤਾ ਗਿਆ ਹੈ। ਸੋ ਪਰਿਵਾਰ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਕੀ ਨਾਮ ਵੀਰ ਜੀ? ਕੁਲਦੀਪ। ਕਿਹੜਾ ਪਿੰਡ? ਡਾਲ। ਅਤੇ ਕਮਰਾ ਪੈਂਦਾ ਤੁਹਾਡਾ ਪੱਕਾ ਦੀ ਕੀ ਕਹਿਣਾ? ਧੰਨਵਾਦ ਕਰਦੇ ਹਾਂ, ਪਹਿਲਾਂ ਕਮਰੇ ਕੱਚੇ 'ਚ ਰਹਿੰਦੇ ਹਾਂ ਤਾਂ ਅਸੀਂ ਪਏ ਮੁੜ ਕੇ ਤੰਬੂ ਕੋਠਾ 'ਚ ਆਉਂਦਾ। ਕੀ ਨਾਮ ਬੇਟਾ? ਰਾਜਵੀਰ ਕੌਰ। ਕਿਹੜਾ ਪਿੰਡ ਆ? ਤੇ ਪਹਿਲਾਂ ਕਿੱਥੇ ਰਹਿੰਦੇ ਸੀ ਤੇ ਹੁਣ ਕਮਰਾ ਤੁਹਾਡਾ ਪੈਂਦਾ ਕੀ ਕਹਿਣਾ? ਪਹਿਲਾਂ ਬਸ ਕੱਚੇ ਕੋਠੇ ਤੇ ਰਹਿੰਦੇ ਸੀ, ਹੁਣ ਆਪਣੇ ਥੱਲੇ। ਹੁਣ ਪੱਕਾ ਕੋਠਾ ਪੈਂਦਾ। ਕੌਣ ਪਵਾ ਕੇ ਦੇ ਦਿੰਦੇ ਆ? ਬਾਬਿਆਂ ਦਾ ਧੰਨਵਾਦ। ਧੰਨਵਾਦ ਕਰਦੇ ਹੋ। ਕੀ ਨਾਮ ਵੀਰ ਜੀ? ਕੁਲਦੀਪ। ਕਿਹੜਾ ਪਿੰਡ? ਡਾਲ। ਤੇ ਕਮਰਾ ਪੈਂਦਾ ਤੁਹਾਡਾ ਪੱਕਾ ਦੀ ਕੀ ਕਹਿਣਾ? ਧੰਨਵਾਦ ਕਰਦੇ ਹਾਂ, ਪਹਿਲਾਂ ਕਮਰੇ ਕੱਚੇ 'ਚ ਰਹਿੰਦੇ ਹਾਂ ਤਾਂ ਅਸੀਂ ਪਏ ਮੁੜ ਕੇ ਤੰਬੂ ਕੋਠਾ 'ਚ ਆਉਂਦਾ ਪਿਆ ਸੀ। ਡਿੱਗਣੀ ਵਾਲਾ ਆ ਕੇ ਚੋਂਦਾ ਕਦਾ ਸਮੀਆਂ ਦਿੱਤੀਆਂ ਹੋਈਆਂ ਹੈ ਅਤੇ ਅਸੀਂ ਤੰਬੂ 'ਚ ਰਹਿੰਦੇ ਹਾਂ। ਵੀ ਦਾਨੀ ਸੱਜਣਾ ਦਾ ਧੰਨਵਾਦ ਬਾਬਿਆਂ ਦਾ ਜਿੰਨਾ ਵੀ ਸਾਡਾ ਕਮਰਾ ਪਾ ਤੇ, ਸਾਰੀ ਉਮਰ ਨਹੀਂ ਸਾਡੇ ਤੋਂ ਕਮਰਾ ਪੈਣਾ। ਕੀ ਕਾਰੋਬਾਰ ਕਰਦੇ? ਧੰਨਵਾਦ ਕਰਦੇ ਉਹਨਾਂ ਦਾ ਜੀ। ਕਾਰੋਬਾਰ ਕੀ ਕਰਦੇ? ਕਾਰੋਬਾਰ ਇਹੋ ਦਿਹਾੜੀ ਦਾ ਪਾਈ, ਵੀ ਦਿਹਾੜੀ ਨਾਲ ਤੁਹਾਨੂੰ ਪਤਾ ਵੀ ਕਿਹੜਾ ਕੋਠਾ ਪੈ ਚੱਲਿਆ। ਕੀ ਨਾਮ ਭੈਣ ਜੀ? ਪ੍ਰਵੀਨ ਕੌਰ। ਕਿਹੜਾ ਪਿੰਡ ਜੀ? ਡਲ। ਤੇ ਕੀ ਕਹਿਣਾ ਕਮਰੇ ਬਾਰੇ? ਵੀਰ ਜੀ, ਪਹਿਲਾਂ ਅਸੀਂ ਤੰਬੂ ਥੱਲੇ ਰਹਿੰਦੇ ਸੀ, ਹੁਣ ਬਾਬੇ ਕਮਰਾ ਪਾਉਣ ਦਾ ਬਹੁਤ ਧੰਨਵਾਦ ਉਹਨਾਂ ਦਾ। ਕੀ ਨਾਮ ਵੀਰ ਜੀ? ਸਰਵਣ ਸਿੰਘ ਹੈ ਜੀ। ਤੇ ਕੁਲਦੀਪ ਸਿੰਘ ਨੂੰ ਕਿਸ ਤਰ੍ਹਾਂ ਜਾਣਦੇ? ਇਹ ਸਾਡੇ ਗਵਾਂਢੀ ਨੇ ਜੀ। ਤੇ ਅੱਜ ਕਮਰਾ ਪੈ ਰਿਹਾ ਤੇ ਕੀ ਕਹਿਣਾ ਉਹਦੇ ਬਾਰੇ? ਇਹ ਦਾਨੀ ਸੱਜਣਾ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜਾ ਇੱਕ ਇਹਨੂੰ ਗਰੀਬ ਦੀ ਬਾਂਹ ਫੜੀ ਉਹਨਾਂ ਅਤੇ ਕਮਰੇ ਦੀ ਜਿਹੜੀ ਸ਼ੁਰੂਆਤ ਹੋ ਗਈ ਆ, ਕਮਰਾ ਪਾ ਕੇ ਦੇਣ ਲੱਗੇ ਦਾਨੀ ਸੱਜਣ ਨੂੰ। ਪਰਿਵਾਰ ਦੇ ਵਿੱਚ ਹੁਣ ਕਿਸ ਤਰ੍ਹਾਂ ਦਾ ਮਾਹੌਲ ਆ? ਪਰਿਵਾਰ ਦੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਆ, ਬੱਚੇ ਵੀ ਖੁਸ਼ ਨੇ ਅਤੇ ਪਰਿਵਾਰ ਸਾਰਾ ਖੁਸ਼ ਆ ਅਤੇ ਆਂਢ ਗੁਆਂਢ ਵੀ ਬਹੁਤ ਖੁਸ਼ ਆ ਵੀ ਸ਼ੁਕਰ ਆ ਇਹਦਾ, ਵਿਚਾਰੇ ਇੱਕ ਗਰੀਬ ਦਾ ਜਿਹੜਾ ਉਹ ਕਮਰਾ ਪੈਣ ਦਿਆ ਸ਼ੁਰੂ ਹੋ ਗਿਆ ਜੀ। ਮਿਸ